मौज नाल नहा रहे सी नहर, उपरों पहुंच गए पुलिस वाले। देखो फिर किवें हुई छित्तर परेड। पिछले कुछ सालों तो जिला गुरदासपुर दीआं नहरां अते दरियावां दे विच बच्चां दे डुब्बण दीआं घटनावां दिनों दिन वधदीआं होईआं सामने आ रहीआं सन। इस दे चलदिआं ही इन्हां घटनावां नूं रोकण वास्ते गुरदासपुर दे डीसी दे वल्लों हुक्म जारी कीते गए कि गुरदासपुर जिले दे अंदर पैंदीआं नहरां अते दरियावां विच कोई भी व्यक्ति नहीं नहावेगा। इन्हां ही नियमां दी पालना करन वास्ते पुलिस प्रशासन सतर्क सी। बीते दिनी जो तिबड़ी नहर दे विच कुछ बच्चे अते नौजवानां दे नहाउण दी खबर SHO साहब दे कोल पहुंची तां तुरंत अपनी पार्टी लैके तिबड़ी नहर पहुंच गए, जिथे कुछ बच्चे अते नौजवान नहा रहे सन, जो पुलिस नूं वेख के नंगे पिंडे ही उत्थों भज्जन लग पए। इह वी दस्सा जांदा है कि पुलिस ने तुरंत मौके ते ही इन्हां नूं काबू कीता अते इन्हां दे विचों कुछ दी छित्तर परेड वी हो गई। इस पूरे मामले नूं लै के अते बच्चियां दे मापिआं नूं अपील करदिआं होइआं थाणा पुराणा शाला दे SHO दा की कहिणा सी, आओ सुणदिआं। मानयोग DC साहब दे हुकमां इही जिन्हां च कहा सी वी जिहड़े दरियावां ते नहरां ते जिहड़े कि अजकल गर्मी दे मौसम विच बच्चे नहा देने जां ਉਹਨਾਂ ਦੀ ਉਹਨਾਂ ਨੂੰ ਰੋਕਣ ਵਾਸਤੇ ਹਦਾਇਤਾਂ ਜਾਰੀ ਹੋਈਆਂ ਕਿ ਤਾਂ ਕਿ ਕੋਈ ਅਣਕਸਾਵੀਂ ਘਟਨਾ ਨਾ ਵਾਪਰੇ। ਜਿਸ ਦੇ ਸੰਬੰਧ ਵਿੱਚ ਮੈਂ ਅੱਜ ਮੈਨੂੰ ਪਤਾ ਲੱਗਾ, ਮੈਂ ਆਪਣੀ ਫੋਰਸ ਸਮੇਤ ਇੱਥੇ ਪੁੱਲ 'ਤੇ ਆਇਆ ਤਿਬੜੀ। ਇੱਥੇ ਮੈਂ ਵੇਖਿਆ ਕੁਝ ਬੱਚੇ ਨਹਾ ਰਹੇ ਸੀ ਅਤੇ ਉਸਨੂੰ ਨੂੰ ਮੈਂ ਵਾਰਨਿੰਗ ਦੇ ਕੇ ਭੇਜਿਆ ਅਤੇ ਉਸ ਤੋਂ ਇਲਾਵਾ ਜਿਹੜੇ ਨਹਿਰ ਮਹਿਕਮੇ ਦੇ ਜਿਹੜੇ ਇੱਥੇ ਨੇ ਕਰਮਚਾਰੀ ਨੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਉਹਨਾਂ ਨਾਲ ਮੈਂ ਸੰਪਰਕ ਕੀਤਾ, ਆਪਣਾ ਨੰਬਰ ਵੀ ਦਿੱਤਾ ਉਹਨਾਂ ਕੋਲ ਵੀ ਨੰਬਰ ਮੈਂ ਲੈ ਲੈਣੇ ਅਤੇ ਅੱਗੇ ਤੋਂ ਇੱਥੇ ਕੋਈ ਬੱਚਾ ਜਾਂ ਕੋਈ ਵੀ ਇਨਸਾਨ ਨਹੀਂ ਨਹਾਉਣਾ ਚਾਹੀਦਾ ਜਿਸ ਕਰਕੇ ਕੋਈ ਅਨਸਾਈ ਘਟਨਾ ਨਾ ਵਾਪਰੇ। ਇਸ ਸੰਬੰਧੀ ਮੈਂ ਇੱਥੇ ਸਪੈਸ਼ਲ ਤੌਰ 'ਤੇ ਇੱਕ ਬੋਰਡ ਵੀ ਲਾਉਣ ਲੱਗਾ ਜਿਹੜੀ ਇਹਨਾਂ ਦਾ ਸੂਆ ਜਾਂਦਾ, ਇੱਥੇ ਵੀ ਲਿਖ ਲਵਾਂਗੇ ਵੀ ਇਹ ਉੱਥੇ ਕੋਈ ਇੱਥੇ ਨਹਾਉਣ ਦੀ ਸਖ਼ਤ ਮਨਾਹੀ ਹੈ। ਮਾਪਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਬੱਚਿਆਂ ਨੂੰ ਭੇਜ ਦਿੰਦੇ ਆ? ਮੇਰੇ ਵੱਲੋਂ ਤਾਂ ਇਹੋ ਹੀ ਮਾਪਿਆਂ ਨੂੰ ਅਪੀਲ ਵੀ ਆਪਣੇ ਬੱਚਿਆਂ 'ਤੇ ਨਿਗ੍ਹਾ ਰੱਖਣ, ਕਿਉਂਕਿ ਗਰਮੀ ਦਾ ਮੌਸਮ ਹੈ, ਬੱਚੇ ਇੱਕ ਦੂਜੇ ਦੋਸਤਾਂ ਨਾਲ ਜਿਹੜੇ ਬਾਹਰ ਆ ਜਾਂਦੇ ਨੇ ਅਤੇ ਜਦੋਂ ਇਹ ਇਕੱਠੇ ਹੋ ਕੇ ਆਉਂਦੇ ਨੇ ਅਤੇ ਸ਼ਰਾਰਤਬਾਜ਼ੀ ਕਰਦੇ ਨੇ ਅਤੇ ਨਾ ਕੇ ਇੱਥੇ ਨਹਿਰਾਂ 'ਤੇ ਆ ਕੇ ਨਹਾਉਣ ਲੱਗ ਪੈਂਦੇ ਨੇ ਤੇ ਥੋੜਾ ਜਿਹਾ ਆਪਣੇ ਬੱਚਿਆਂ ਤੇ ਵੀ ਮਾਪਿਆਂ ਨੂੰ ਚਾਹੀਦਾ ਵੀ ਥੋੜਾ ਜਿਹਾ ਕੰਟਰੋਲ ਰੱਖਣ। ਜ਼ਿਕਰਯੋਗ ਹੈ ਕਿ ਪੁਲਿਸ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕੋਈ ਨਹਿਰ ਦੇ ਵਿੱਚ ਨਹਾਉਂਦਾ ਇਸ ਤੋਂ ਬਾਅਦ ਦੁਬਾਰਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਰਵਿੰਦਰ ਸੈਣੀ ਦੀ ਰਿਪੋਰਟ, ਚੜ੍ਹਦੀ ਕਲਾ, ਟਾਈਮ TV।